ਓਕੇ ਜੀ ਆਪਾਂ ਟੋ ਟਰੱਕ ਚੱਕ ਲਿਆ ਸੀਗਾ ਜੀ ਅਤੇ ਹੁਣ ਆਪਾਂ ਆਏ ਹਾਂ ਧੁੱਪ ਅੱਜ ਥੋੜ੍ਹੀ ਤੇਜ਼ ਆ ਜੀ ਉਹਦੇ ਕਰਕੇ ਐਨਕਾਂ ਦਾ ਸਹਾਰਾ ਲੈਣਾ ਪੈ ਰਿਹਾ ਕਿਉਂਕਿ ਜਦੋਂ ਧੁੱਪ ਪੈਂਦੀ ਆ ਸਨੋਅ ਦੇ ਉੱਤੇ ਰੇਸ ਅਤੇ ਉਹ ਬਹੁਤ ਤੇਜ਼ ਵਾਪਸ ਅੱਖਾਂ ਦੇ ਉੱਤੇ ਉਹ ਕਾਫੀ ਇਫੈਕਟ ਕਰਦੀ ਉਹਦੇ ਕਰਕੇ ਫਿਰ ਵਿਜੀਬਿਲਟੀ 'ਚ ਥੋੜ੍ਹੀ ਪ੍ਰੋਬਲਮ ਹੋ ਜਾਂਦੀ ਆ ਸੋ ਇੱਥੇ ਤਾਂ ਚਲੋ ਆਲੇ ਦੁਆਲੇ ਹਲੇ ਬੇ ਨੇ ਅਤੇ ਧੁੱਪਾਂ ਨਹੀਂ ਰਹੀ ਬਟ ਅਦਰ ਦੈਨ ਦੈਟ ਬਹੁਤ ਤਿੱਖੀ ਹੈ ਜੀ ਅਤੇ ਇੱਥੇ ਆਪਾਂ ਕੀ ਕਰਨਾ ਜੀ ਇੱਕ ਛੋਟੀ ਫੋਰਕ ਲਿਫਟ ਆ ਉਹਨੂੰ ਆਪਾਂ ਜਿਵੇਂ ਥੱਲਿਓਂ ਚੱਕ ਕੇ ਅਤੇ ਉਹ ਡੌਕ ਦੇ ਵਿੱਚ ਛੱਡਣਾ ਜੀ ਅਤੇ ਚਲੋ ਠੀਕ ਆ ਜੀ ਕਰਦੇ ਹਾਂ ਜੀ ਸ਼ੁਰੂ ਕੰਮ ਅੱਜ ਦਾ ਜੀ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਜੀ ਮੈਂ ਜੀ ਆਪਣਾ ਸਲਾਈਡ ਕਰਦਾ ਪਿੱਛੇ ਡੌਕ ਪਲੇਟ ਖੋਲਣ ਦੀ ਲੋੜ ਪਊਗੀ ਉਦਾਂ ਹੀ ਹੋ ਜਾਣਾ ਉਦਾਂ ਹੀ ਓਕੇ ਜੀ ਠੀਕ ਹੈ ਫਿਰ ਥੱਲੇ ਲੈ ਜੂ ਕਿ ਨਹੀਂ ਥੱਲੇ ਕਿੱਦਾਂ ਜੀ ਆਪਣਾ ਰੈਂਪ ਦੇ ਥੱਲੇ ਉਹਦੇ ਥੱਲੇ ਜੀ ਹੈ ਕਿਹੜੀ ਫੋਰਕ ਲਿਫਟ ਆ ਲਈ ਸਾਹਮਣੇ ਖੜੀ ਉਹ ਕੇ ਵੀਰ ਜੀ ਕਿਉਂਕਿ ਨਾ ਇਹ ਮੇਰੇ ਖਿਆਲ 'ਚ ਪਿਛਲੀ ਵਾਰੀ ਤੁਹਾਡੀ ਸ਼ੌਪ 'ਤੇ ਸੀਗੀ ਉੱਧਰੋਂ ਮੈਂ ਚੱਕਣ ਗਿਆ ਸੀਗਾ ਅਤੇ ਉਦੋਂ ਚੜ੍ਹਦੀ ਨਹੀਂ ਸੀ ਇਹਦੇ ਉੱਤੇ ਅਤੇ ਜੇ ਹੁਣ ਆਪਾਂ ਇੱਥੋਂ ਚੜ੍ਹਾ ਲਵਾਂਗੇ ਤਾਂ ਆਈ ਬਲੀਵ ਉੱਤਰ ਜਾਣੀ ਚਾਹੀਦੀ ਆ ਕਿਉਂਕਿ ਉੱਧਰ ਉਹ ਡੌਕ ਦੇ ਪੂਰੇ ਸਮਾਨ ਬਹੁਤ ਪਿਆ ਚਲੋ ਜੀ ਕਰਦੇ ਹਾਂ ਟਰਾਈ ਫਿਰ ਹਾਂਜੀ ਓਕੇ ਜੀ ਲੈਟਸ ਸੀ ਨਵਾਂ ਚੈਲੰਜ ਡਨ ਕਰਦੇ ਹਾਂ ਇਹਨੂੰ ਹੁਣ ਇਹਨੂੰ ਲਾ ਦਈਏ ਜੀ ਸਾਹਮਣੇ ਉੱਥੇ ਰੈਂਪ 'ਤੇ ਇਹਦਾ ਰੈਂਪ ਪਿੱਛੇ ਲਾ ਕੇ ਉਰੇ ਠੀਕ ਹੈ ਵੀਰ ਜੀ ਉਰੇ ਲਾ ਦੇ ਉੱਪਰ ਨਾ ਹੋ ਜੂ ਉੱਪਰ ਕਰੀਏ ਜੀ ਕਿਉਂਕਿ ਇਹਦੇ ਟਾਇਰ ਦੂਜੇ ਆ ਇੱਥੇ ਤੁਰਨੀ ਲੋਗਦੇ ਆ ਓਕੇ ਜੀ ਟਾਇਰ ਫਲੈਟ ਜਾਂ ਤਾਂ ਫਿਰ ਇਦਾਂ ਕਰਦੇ ਜੀ ਅੱਛਾ ਇਹਦੇ ਮੂਹਰੇ ਫਿਰ ਤੁਸੀਂ ਕਿਹਾ ਡੋਰ ਦੇ ਮੂਹਰੇ ਸਮਾਨ ਪਿਆ ਆਹ ਡੋਰ ਦੇ ਤਾਂ ਹੈ ਨਹੀਂ ਇਹਦੇ ਡੈੱਕ 'ਤੇ ਪਿਆ ਤਾਂ ਫਿਰ ਆਪਾਂ ਜੇ ਕਿਹਨੇ ਅੰਦਰ ਆਪਾਂ ਲਾ ਲੈਂਦੇ ਟਾਇਰ ਛੋਟੇ ਆ ਇਹ ਨਾ ਹੋਵੇ ਫਿਰ ਬਾਅਦ ਚੋ ਮਸਲਾ ਹੋਵੇ ਕੋਈ ਵਾਲਾ ਮਸਲਾ ਫਿਰ ਟਰੱਕ ਮੂਹਰਿਓ ਚੱਕਿਆ ਗਿਆ ਹੁਣ ਇੱਧਰੋਂ ਥਾਂ ਬਣਾ ਕੇ ਅਤੇ ਫਿਰ ਇਹਨੂੰ ਡੌਕ ਦੇ ਉੱਤੇ ਆਪਾਂ ਲਾ ਲੈਣਾ ਜੀ
ਓਕੇ ਡੌਗ ਉੱਚੀ ਟਰੱਕ ਰਹਿ ਗਿਆ ਨੀਵਾਂ ਸੋ I believe all good. Okay, Virji. Car day down. Okay. Charge you, Virji? Bus, you get okay. ਨਹੀਂ ਨਹੀਂ ਉਹ ਨਹੀਂ ਕੋਈ ਦਿੱਕਤ ਨਹੀਂ ਬ੍ਰੇਕਾਂ ਖਿੱਚੀਆਂ ਹੋਈਆਂ ਆਪਣੀਆਂ ਥੱਲੇ ਜੈਕ ਲੱਗਿਆ ਹੋਇਆ ਸੋ ਸੇਫ ਆ ਜੀ ਪੂਰੇ ਕੋਈ ਟੈਨਸ਼ਨ ਨਹੀਂ ਤਾਂ ਮੈਂ ਮੂਹਰਿਓਂ ਖੋਲਦਾ ਜੀ ਤੁਸੀਂ ਥੋੜ੍ਹੀ ਜਿਹੀ ਬੈਕ ਕਰਿਓ ਆਪਾਂ ਚੇਨ ਕੱਢ ਲਵਾਂਗੇ ਅਤੇ ਆਲ ਗੁੱਡ ਟੂ ਗੋ ਜੀ ਓਕੇ ਜੀ ਇੱਕ ਵਾਰੀ ਤਾਂ ਲੱਗਿਆ ਸੀ ਪੈ ਗਿਆ ਚੱਕਰ ਪਰ ਬਚਾ ਹੋ ਗਿਆ ਬਿਲਕੁਲ ਜੀ ਜੇ ਜੋਬ ਨਾ ਡਨ ਹੋਵੇ ਫਿਰ ਮੈਨੂੰ ਬਹੁਤ ਖੇ ਚੜ੍ਹਦੀ ਆ ਖਾਲੀ ਮੁੜਨਾ ਨਾਟ ਐਟ ਆਲ ਗੁੱਡ ਜਿੱਦਾਂ ਕਿੱਦਾਂ ਵੀ ਕਰਕੇ ਜੋਬ ਡਨ ਜੋੜ ਤੋੜ ਕਰੋ ਪੁੱਠੇ ਸਿੱਧੇ ਹੋਵੋ ਗੈਟ ਦ ਜੋਬ ਡਨ ਜਾਣ ਦਿਓ ਜੀ ਲਓ ਜੀ ਚੜ ਗਈ ਫੋਰਕ ਹੋ ਗਈ ਜੀ ਜੋਬ ਡਨ ਇੱਥੇ ਅਤੇ ਹੁਣ ਚੱਲਦੇ ਹਾਂ ਜੀ ਅੱਗੇ ਲਓ ਜੀ ਪਹੁੰਚ ਗਏ ਆਪਾਂ ਯਾਰ ਆ ਗਿਆ ਜੀ ਇਹ ਇੱਦਾਂ ਇਹਦੇ ਕੋਲ ਰੁਕਿਆ ਵੀ ਨਹੀਂ ਜਾਂਦਾ ਸਾਡਾ ਪਿਆਰਾ ਤੇ ਖਰਗੋਸ਼ਾਂ ਦਾ ਵੈਰੀ ਇਸ ਖੜ ਜਾ ਆ ਗਿਆ ਮੈਂ ਵਧੀਆ ਧੁੱਪ ਲੱਗੀ ਆ ਗਿਆ ਮੈਂ ਆ ਜਾ ਮੇਰਾ ਪੁੱਤ ਆ ਜਾ ਗੁੱਡ ਬੋਏ ਠਰਿਆ ਪਿਆ ਇਸ ਤੂੰ ਹੈ ਸੁਣਿਆ ਹਾਂ ਧੁੱਪ ਨਿਕਲੀ ਆ ਨਾ ਸੋਹਣੀ ਅੱਜ ਹਾਂਜੀ ਕੰਮ ਇਹ ਆ ਜੀ ਉਹ ਪਤਾ ਨਹੀਂ ਤੁਸੀਂ ਬਾਕਸ ਦੇਖ ਸਕਦੇ ਹੋ ਲੱਕੜ ਦਾ ਉਹ ਚੱਕ ਕੇ ਆਪਾਂ ਇੱਧਰ ਗੋਰੇ ਦੇ ਟਰੱਕ ਦੇ ਵਿੱਚ ਰੱਖਣਾ ਫੋਰਕ ਕਰ ਦਈਏ ਆਪਾਂ ਸਟਾਰਟ ਅਤੇ ਫਿਰ ਇਹਦਾ ਕੰਮ ਕਰ ਦਈਏ ਡਨ ਅਤੇ ਫਿਰ ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਜੀ ਕੀ ਕਰਨਾ ਜੀ ਦੇਖੋ ਸ਼ਿਕਾਰ ਲੱਭਦਾ ਹੋਇਆ ਸ਼ਿਕਾਰੀ ਨਹੀਂ ਲੱਭਿਆ ਮੈਂ ਕਿਹਾ ਕਿਤੇ ਕੋਈ ਦਿਖੂਗਾ ਖਰਗੋਸ਼ ਨਹੀਂ ਹੋ ਗਈ ਜੀ ਸਟਾਰਟ ਠੰਡ ਦੇ ਵਿੱਚ ਬਟ ਅੰਦਰ ਕਰੀ ਸੀ ਸ਼ੌਪ ਦੇ ਤੇ ਬਚਾਅ ਹੋ ਗਿਆ ਜੀ
So, buddy, how long is that? How long it's, is it? It's just under 10 feet. I got 10 feet here exactly. Okay, perfect. Yeah, so you want it on the step there? Yeah. I need it to be right on that. No, when I'll lift it up, you can go that way and tell me, and I'll just, we'll set it up the way, okay? हाँ जी, फोर्क मैं पार्क करती सी जी, तो जो लास्ट वीडियो मैं रिकॉर्ड कर रही वीरा आ गया, उन्होंने ट्रक खड़ा जी, वो जो धुआं निकल देखे उत्थे, तो मूहरे दो ट्रक कोई ला गया जी, उन्होंने हुण जाना कम ते उन्हां दा हो गया जी मसला खड़ा, तो कहिंदे जी भी हैल्प करो भी जे मूव हुंदा फोर्क नाल ट्रक नूं पुश पश करके तो उन्होंने निकलन वास्ते बनाई है जी जगह, तो ता कि जा सकन कम से टाइम नाल अपना दिहाड़ी शुरू करन जी। ठीक है जी, चलो जी फिर चल के कर दें जी आप ट्रक मूव।